ਆਪਾਂ ਮੇਨ ਸ਼ੂਟਰਸ ਵਾਂਟਡ ਸੀਗੇ ਸਿੱਧੂ ਮੂਸੇਵਾਲਾ ਜੀ ਕੇ ਮਰਡਰ ਦੇ ਵਿੱਚ ਉਹਦੇ 'ਚ ਇੱਕ ਮਨੂ ਦੂਜਾ ਰੂਪਾ ਇਨਕਾਊਂਟਰ ਐਕਸਚੇਂਜ ਆਫ ਫਾਇਰ ਮੈਂ ਉਹ ਦੋਨੋਂ ਕੀ ਡੈਥ ਹੋਈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਨੂੰ ਗੋਲੀਆਂ ਮਾਰ ਕੇ ਮਾਰਨ ਵਾਲੇ ਸ਼ੂਟਰ ਜਗਰੂਪ ਸਿੰਘ ਰੂਪਾ ਅਤੇ ਮਨਪ੍ਰੀਤ ਸਿੰਘ ਮੰਨਾ ਅੱਜ ਦੋਵੇਂ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ। ਭਾਰੀ ਮਾਤਰਾ ਵਿੱਚ ਹਥਿਆਰ ਤੇ ਗੋਲੀ ਸਿੱਕਾ ਬਰਾਮਦ। ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਦੇ ADGP ਪ੍ਰਮੋਦ ਬਾਂਸ ਨੇ ਕਈ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪੁੱਜੇ। ग्राउंड रिपोर्ट टीवी न्यूज इंडिया में तुहाड़ा स्वागत है। मैं हाँ पिशौरा सिंह पन्नों। अज सवेरे जिला अमृतसर देहाती पुलिस के इलाके सरहदी थाना करेंडा अधीन आउंदे पिंड पखणा अते हुशियारनगर के विचकार बहिकां ते होए गैंगस्टरां अते पंजाब पुलिस विचकार करीब चले 5.5 घंटे गए गच मुकाबले में सिद्धू मूसेवाला कतलकांड में लोड़ींदे दो शूटर मारे गए। जानकारी अनुसार एंटी गैंगस्टर टास्क फोर्स पंजाब वालों इन्हां दोहां शूटरां की सूचना मिलने ते इन्हां दा पिछा शुरू किया गया। ये दोवें शूटर गड्डी ते सवार होके पिंड भकणा के खेतों में इटा के पट्ठे नज़दीक एक खाली घर 11 बजे के करीब ज्यों ही आ के दाखिल होए तो पुलिस वालों इन्हों घेर लिया गया। ज्यों ही पुलिस पार्टी इन्हों गिरफ़्तार करने लिए घर अंदर दाखिल हुई तो ਸ਼ੂਟਰਾਂ ਵੱਲੋਂ ਚਲਾਈ ਗੋਲੀ ਕਾਰਨ 3 ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਜਦਕਿ ਜਗਰੂਪ ਸਿੰਘ ਰੂਪਾ ਮਾਰਿਆ ਗਿਆ। ਇਸ ਉਪਰੰਤ ਪੁਲਿਸ ਵੱਲੋਂ ਐਂਬੂਲੈਂਸ ਰਾਹੀਂ ਜ਼ਖਮੀ ਪੁਲਿਸ ਮੁਲਾਜ਼ਮਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਜਦਕਿ ਮੁਕਾਬਲੇ ਵਾਲੀ ਜਗ੍ਹਾ ਉੱਪਰ ਬੁਲਟ ਪਰੂਫ ਟਰੈਕਟਰ ਅਤੇ ਗੱਡੀਆਂ ਮੰਗਵਾਈਆਂ ਗਈਆਂ। ਭਾਵੇਂ ਕਿ ਪੰਜਾਬ ਪੁਲਿਸ ਦੇ ਕਮਾਂਡੋ ਪੂਰੀ ਤਰ੍ਹਾਂ ਮਨਪ੍ਰੀਤ ਸਿੰਘ ਕੁੱਸਾ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਪਰ ਮਨੂ ਕੁੱਸਾ ਵੱਲੋਂ ਜ਼ਬਰਦਸਤ ਗੋਲੀਬਾਰੀ ਕੀਤੀ ਜਾ ਰਹੀ ਸੀ। ਅਖੀਰ ਸ਼ਾਮ 4 ਵਜੇ ਦੇ ਕਰੀਬ ਲਗਭਗ 5.5 ਘੰਟੇ ਚੱਲੇ ਗਏ ਗੱਜ ਮੁਕਾਬਲੇ ਉਪਰੰਤ ਮਨੂ ਕੁੱਸਾ ਦੀ ਵੀ ਮੌਤ ਹੋ ਗਈ। ਮੌਕੇ ਤੋਂ ਪੁਲਿਸ ਨੂੰ ਤਲਾਸ਼ੀ ਦੌਰਾਨ 1 ਅਸਾਲਟ ਰਾਈਫਲ ਅਤੇ 1 ਪਿਸਤੌਲ ਅਤੇ ਭਾਰੀ ਗੋਲੀ ਸਿੱਕਾ ਬਰਾਮਦ ਹੋਏ ਨੇ। ਇਸ ਮੁਕਾਬਲੇ ਵਿੱਚ ਤਕਰੀਬਨ 1000 ਦੇ ਕਰੀਬ ਹੀ ਗੋਲੀਆਂ ਚੱਲ ਗਈਆਂ ਹੋਣਗੀਆਂ। ਇਸ ਮੁਕਾਬਲੇ ਦੀ ਕਵਰੇਜ ਕਰ ਰਹੇ ABP ਸਾਂਝਾ ਚੈਨਲ ਦੇ ਕੈਮਰਾਮੈਨ ਸਿਕੰਦਰ ਵੀ ਜ਼ਖਮੀ ਹੋ ਗਏ। ਕਵਰੇਜ ਕਰਦਿਆਂ 2100 ਗਜ ਦੂਰੀ ਤੋਂ ਉਹਨਾਂ ਦੀ ਲੱਤ ਵਿੱਚ ਗੋਲੀ ਲੱਗੀ ਜਿਨ੍ਹਾਂ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਕੈਮਰਾਮੈਨ ਸਿਕੰਦਰ ਦੇ ਗੋਲੀ ਜਿਸ ਜਗ੍ਹਾ 'ਤੇ ਲੱਗੀ ਉੱਥੋਂ ਅੱਗੇ ਕੁਝ ਗਜ ਦੂਰੀ ਤੋਂ ਹੀ ਉਸ ਜਗ੍ਹਾ ਨੂੰ ਰਸਤਾ ਮੁੜਦਾ ਹੈ ਜਿੱਥੇ ਗੈਂਗਸਟਰ ਛੁਪੇ ਹੋਏ ਸਨ। ਇਸ ਜਗ੍ਹਾ ਤੋਂ ਉਸ ਵੱਲ ਨੂੰ ਸੜਕ ਮੁੜਦੀ ਹੈ ਜਿਹੜੀ ਕੋਠੀ ਦੇ ਉੱਪਰ ਤੋਂ ਹੋ ਕੇ ਰਸਤਾ ਉਸ ਜਗ੍ਹਾ ਵੱਲ ਨੂੰ ਜਾਂਦਾ ਹੈ। ਪੁਲਿਸ ਦੇ ਜਵਾਨ ਜਿਹੜੇ ਆ ਇਸ ਮੁਕਾਬਲੇ ਉਪਰੰਤ ਆਪਣਾ ਸਮਾਨ ਜਿਹੜਾ ਵਾ ਉਹ ਸਮੇਟਦੇ ਹੋਏ ਦਿਖਾਈ ਦੇ ਰਹੇ ਨੇ। ਮੁਕਾਬਲੇ ਵਿੱਚੋਂ ਜਿਹੜੇ ਆ ਪੁਲਿਸ ਦੇ ਜਵਾਨ ਜਿਹੜੇ ਆ ਅੱਗੇ ਸਾਹਮਣੇ ਮੁਕਾਬਲਾ ਕਰ ਰਹੇ ਸੀ ਉਹ ਇਸ ਵਕਤ ਕਮਾਂਡੋ ਦੇ ਜਵਾਨ ਜਿਹੜੇ ਆ ਉਹ ਵਾਪਸ ਜਾ ਰਹੇ ਨੇ। ਹੁਣ ਇਹ ਮੁਕਾਬਲਾ ਖਤਮ ਹੋਣ ਦੇ ਨਾਲ ਹੀ ਜਿਹੜੇ ਆ ਪੁਲਿਸ ਦੇ ਜਿਹੜੇ ਇੱਥੋਂ ਨੇੜੇ ਦੇ ਪੁੱਜੇ ਹੋਏ ਲੋਕ ਆ ਉਹ ਵੀ ਜਿਹੜਾ ਵਾ ਇੱਥੋਂ ਮੌਕੇ ਤੋਂ ਵਾਪਸ ਘਰਾਂ ਨੂੰ ਪਰਤ ਰਹੇ ਨੇ। ਇਸ ਵਕਤ ਪੁਲਿਸ ਅਧਿਕਾਰੀ ਜਿਹੜੇ ਆ ਉਹ ਘਟਨਾ ਸਥਾਨ ਤੋਂ ਜਿਹੜਾ ਵਾ ਵਾਪਸ ਜਾ ਰਹੇ ਨੇ। ਪੁਲਿਸ ਦੇ ਅਧਿਕਾਰੀ ਜਿਹੜੇ ਆ ਉਹ ਘਟਨਾ ਸਥਾਨ ਉਪਰੰਤ ਜਿਹੜਾ ਵਾ ਇੱਥੋਂ ਮੁਕਾਬਲਾ ਖਤਮ ਹੋਣ ਉਪਰੰਤ ਜਿਹੜਾ ਵਾ ਵਾਪਸ ਰਵਾਨਾ ਹੋ ਰਹੇ ਨੇ। ਇਸ ਵੇਲੇ ਜਿਹੜਾ ਵਾ ਉਹ ਪੁਲਿਸ ਬਲ ਦੇ ਜਵਾਨ ਜਿਹੜੇ ਆ ਉਹ ਜਿੱਥੇ ਮੁਕਾਬਲਾ ਖਤਮ ਹੋਣ ਉਪਰੰਤ ਜਿਹੜੇ ਆ ਆਪਣੇ ਦਫ਼ਤਰਾਂ ਵੱਲ ਨੂੰ ਰਵਾਨਗੀ ਕਰ ਰਹੇ ਨੇ। ਉੱਥੇ ਹੀ ਜਿਹੜੀ ਇੱਥੇ ਨੇੜਲੇ ਪਿੰਡਾਂ ਤੋਂ ਪੁੱਜੀ ਹੋਈ ਜਨਤਾ ਆ ਉਹਨੂੰ ਸਾਹਮਣਾ ਵੀ ਜਿਹੜਾ ਵਾ ਉਹਨਾਂ ਲਈ ਥੋੜ੍ਹਾ ਵਾ ਮੁਸ਼ਕਲ ਹੋ ਰਿਹਾ ਹੈ ਅਤੇ ਇਹਨਾਂ ਲੋਕਾਂ ਨੂੰ ਜਿਹੜਾ ਵਾ ਉਹ ਕਿਸ ਤਰ੍ਹਾਂ ਜਿਹੜਾ ਵਾ ਕੰਟਰੋਲ ਕਰਨਾ ਵਾ ਉਹ ਵੀ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਇਹ ਉਹ ਰਸਤਾ ਜਾਂਦਾ ਹੈ ਜਿੱਥੇ ਜਿਹੜੀ ਆ ਉਹ ਪੂਰੀ ਘਟਨਾ ਵਾਪਰੀ ਹੈ। ਬਿਲਚੁੱਕ ਅੱਗੇ ਸਰਚ ਪ੍ਰਿੰਜ ਚੱਲ ਰਿਹਾ ਹੈ ਅਤੇ ਪੁਲਿਸ ਦੇ ਕਮਾਂਡੋ ਅਤੇ ਪੁਲਿਸ ਦੇ ਜਵਾਨਾਂ ਵੱਲੋਂ ਜਿਹੜਾ ਪੂਰੀ ਤਰ੍ਹਾਂ ਰਸਤੇ ਨੂੰ ਜਿਹੜਾ ਵਾ ਘੇਰਿਆ ਹੋਇਆ ਹੈ ਤਾਂ ਜੋ ਕੋਈ ਵੀ ਚੱਕੀ ਵਸਤੂ ਜਿਹੜੀ ਆ ਨੇੜੇ ਦੇ ਮੱਕੀ ਦੇ ਖੇਤ ਵਿੱਚ ਜਾਂ ਆਸੇ ਪਾਸੇ ਨਾ ਹੋਵੇ। ਤਾਂ ਬੇਸ਼ੱਕ ਉਹਨਾਂ ਬੰਦਿਆਂ ਨੂੰ ਐਲੀਮੀਨੇਟ ਕਰ ਦਿੱਤਾ ਗਿਆ ਹੈ ਜੋ ਕਿ ਘਟਨਾ ਸਥਾਨ 'ਤੇ ਇਸ ਵਕਤ ਜਿਹੜਾ ਵਾ ਪੁਲਿਸ ਬਲ ਦੇ ਜਵਾਨਾਂ ਵੱਲੋਂ ਜਿਹੜਾ ਵਾ ਉਹ ਪੂਰਾ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਇਹ ਰਸਤੇ ਨੂੰ ਜਿਹੜਾ ਵਾ ਘੇਰ ਕੇ
बेशक पुलिस अधिकारी जे कुछ भी बोलन तो जिहड़ा वा वह किनारा वट रहे हैं, तो उन्होंने कहना है कि बाद दे विच दस्या जाएगा, क्योंकि इस वक्त जिहड़ा वा वह भी कुछ स्पष्ट दसन दे जिहड़ा हालात दे विच नहीं है, क्योंकि पूरी तरह सर्च ऑपरेशन चल रहा है। तो यह रस्ता है जिस जगह के उत्ते जिहड़े भाएं गैंगस्टर कह सकते हैं ज बदमाश कह सकते हैं, वह सामने वह चबारा है जिस जगह के उत्ते जिहड़ा वा छुपे हुए सन, तो यही रस्ता दस्या जा रहा है। तो जिस राही जिहड़ा वा उन्होंने जाके उत्ते पनाह ली सी, वह खाली पई जगह ज किसी का वो घर सगा जिथे उन्होंने वालों बदमाशों वालों जोड़ा वा वो वोट ली गई, तो पिछे ही पुलिस वालों जोड़ा लगातार उन्होंने पीछा किया जा रहा है, जिस तो बाद चंद मिनटों बाद ही उत्थे मुकाबला शुरू हो गया। तो लगातार चले पांच घंटे गह गच मुकाबले तो बाद जोड़ा वा पुलिस को जी उस वे सफलता हासिल लगी जदों उन्होंने व्यक्तियों एलीमीनेट कर दिता गया। बेशक अगों भारी हैवी फायर भी जोड़ा वा वो देखने मिलया, तो लगातार जोड़ा दोवे पासों तो हुई दुवाली फायरिंग जोड़ा वा अखीर पुलिस को कामयाबी हासिल हुई, तो पुलिस वालों उन्होंने एलीमीनेट कर दिता गया है। भावें कि पुलिस वालों जोड़ा वा मौके के उत्ते जोड़ा वा वो बुलेट प्रूफ ट्रैक्टर से गड्डिया भी जड़िया वो मंगाइया हुई सी जो अगले हालातों के नाल निजिठा जा सके, पर लेकिन यह समा रहा ही जोड़ा पुलिस वालों इस ऑपरेशन को पूरा कर लिया गया है। पुलिस की यह बुलेट प्रूफ गड्डी है जी दसया जा रहा है कि इन बदमाशों का लगातार सवेर तो ही पीछा कर रही थी जो जोड़ा वा उन्होंने किसी भी हालात के जड़ा वा वो काबू किया जाए एलीमीनेट किया जाए। अखीर गड्डी पुलिस की बुलेट प्रूफ गड्डी कही जा सकती है जिसने इस ऑपरेशन के जड़ा वा वड्डा योगदान अदा किया है। इस बुलेट प्रूफ ट्रैक्टर से बुलेट प्रूफ गड्डी वालों जड़ा वा इस मुकाबले जड़ा वा पुलिस का वड्डा जड़ा सहयोग दिता गया है, जिस नाल जड़ा वा पुलिस को इस मुकाबले अपना बचाओ करन दे विच भी वड्डी जिहड़ी आ मदद मिली है। इन दोहां बुलेट प्रूफ मशीनरियां वालों जिहड़ा वा इस मुकाबले अपना योगदान अदा किया गया है। मनू कुसा ते जगरूप सिंह रूपा दी लगभग जिहड़ी आ उह मौत हो चुकी आ इस मुकाबले दे विच, ते जिते जिहड़े आ पुलिस बल जिहड़े आ तलाशी मुहिम तो उपरंत जिहड़ा वा वापस परत रहे ने, उते ही नाल जिहड़ी आ मशीनरी इस मुकाबले दे विच जिहड़ी आ वरतों कीती गई आ उस नूं वी जिहड़ा वा पुलिस वल्लों टिकाणे लगाया जा रहा है, ते नाल ही जिहड़ा वा उह अगली कारवाई कीती जा रही है तां जो उन्हां नूं एलीमीनेट होए व्यक्तियों नूं जिहड़ा वा उह कानून मुताबक जिहड़ा वा कानूनी कारवाई करके लाशां नूं कब्जे विच लै के अगलाई जिहड़ी आ कारवाई कीती जावे। इस मुकाबले दे विच जिहड़ा वा एलीमीनेट होए व्यक्तियों जगरूप सिंह रूपा ते मनु कुसा दीआं जिहड़ियां डेड बॉडीज़ आ उन्होंने जोड़ा वा गड्डिया ले जाने लिए जोड़ा वा एंबूलेंस भी इतने पुजिया हुई ने, जो जोड़ा वा उन्होंने अगली बनती जी कार्रवाई वास्ते ले जाया जा सके। इस वक्त एंबूलेंस के जोड़े ड्राइवर ने वो साढ़े नाल ने उन्होंने गलबात करते हैं कि किस जगह तो आए हैं तो वो इस जगह के उत्ते किस मकसद लिए पुजे आ। सत श्रीकाल जी। सत श्रीकाल जी। किस जगह तो आए हो? हाँ जी लोपो के तो आए। मतलब तुहानू जिहड़ा वा उह सुनेहा दिता गया जी? हाँ जी हाँ जी जी पुलिस वल्लों कॉल गई 108 ते, फिर इत्थे गड्डियां 8-10 आईयां सी, कुछ वापस भेजतियां, 3-4 गड्डियां अजे भी खड़ियां इत्थे। हाँ जी। ਇਹ ਤੁਹਾਨੂੰ ਕੋਈ ਮਕਸਦ ਦੱਸਿਆ ਗਿਆ ਆ ਕਿ ਠਹਿਰਨ ਲਈ ਕਿਹਾ ਗਿਆ ਕਿ ਜਾਂ ਮਤਲਬ ਹੁਣ ਜਾਣ ਲਈ ਕਿਹਾ ਗਿਆ? ਨਹੀਂ ਫਿਲਹਾਲ ਤੇ ਅਜੇ ਕਹਿਣ ਡਿਆ ਵੀ ਰੁਕੋ। ਹਾਂਜੀ ਬਾਕੀ ਇਹ ਕਿਹਾ ਜਦੋਂ ਇਨਫੋਰਮ ਕੀਤਾ ਕਹਿ ਰਿਹਾ ਵੀ ਗੋਲੀ ਚੱਲ ਰਹੀ ਹੈ ਉੱਥੇ ਆਓ, ਅਗਰ ਸੀਨ ਸੇਫ ਹੋਏਗਾ ਤੇ ਅੱਗੇ ਜਾਣਾ। ਹੁਣ ਲਗਭਗ ਜਿਹੜਾ ਮੁਕਾਬਲਾ ਖਤਮ ਹੋ ਗਿਆ ਹੈ ਅਤੇ ਡੈਡ ਬੋਡੀਜ਼ ਜਿਹੜੀਆਂ ਉੱਥੇ ਪਈਆਂ ਹੋਈਆਂ ਆ, ਪੁਲਿਸ ਵੱਲੋਂ ਉਹਨਾਂ ਨੂੰ ਪੋਸਟਮਾਰਟਮ ਵਗੈਰਾ ਲਈ ਜਿਹੜਾ ਲਗਾਇਆ ਜਾਂਦਾ ਆ, ਅਤੇ ਉਹ ਜਿਹੜਾ ਵਾ ਤੁਸੀਂ ਲੈ ਕੇ ਜਾਓਗੇ? ਇਹ ਤਾਂ ਪੱਕਾ ਪਤਾ ਨਹੀਂ, ਇਹ ਤਾਂ ਮੁਲਾਜ਼ਮ ਦੱਸਣਗੇ ਵੀ ਆਪਣੀ ਗੱਡੀ 'ਤੇ ਲੈ ਕੇ ਜਾਂਦੇ ਆ ਕਿ ਜਾਂ 108 ਤੇ ਲੈ ਕੇ ਜਾਂਦੇ, ਤੇ ਉਹਨਾਂ ਅਜੇ ਤੱਕ ਕੋਈ ਖਬਰ ਨਹੀਂ ਆਈ। ਮੌਕੇ ਤੇ ਪੁੱਜੇ ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਦੇ ADGP ਪ੍ਰਮੋਦ ਮਾਨ ਹੋਰਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਹੜੇ ਦੋ ਮੇਨ ਸ਼ੂਟਰਸ ਵਾਂਟਡ ਸੀਗੇ ਸਿੱਧੂ ਮੂਸੇਵਾਲਾ ਜੀ ਕੇ ਮਰਡਰ ਦੇ ਵਿੱਚ, ਉਹਦੇ 'ਚ ਇੱਕ ਮਨੂ ਦੂਜਾ ਰੂਪਾ, ਇਨਕਾ ਇਨਕਾਊਂਟਰ ਐਕਸਚੇਂਜ ਆਫ ਫਾਇਰ ਮੇ ਉਹ ਦੋਨੋਂ ਕੀ ਡੈਥ ਹੋਈ। मूवमेंट इस एरिया दे विच ऑब्जर्व की गई सी एंटी गैंगस्टर टास्क फोर्स प्लस विद द हेल्प ऑफ लोकल पुलिस वी ट्राई टू सराउंड देम, इस मकान दे विच उनका घेरा पिया, एक्सचेंज ऑफ फायर हुआ, उस तो बाद इन्हां दी डेथ हुई है। सर किन्ने दी मौत हुई, की नाम ने उनका? दो बंदियां दी डेथ हुई है, जगरूप रूपा ते मन्ना। पुलिस कर्मचारी जख्मी हैगे बट दे आर आउट ऑफ डेंजर।
ਸਰ ਕੋਈ ਜਾਣਕਾਰੀ ਸਾਹਮਣੇ ਆਈ ਕਿ ਕਿਸ ਤਰ੍ਹਾਂ ਇੱਥੇ ਪਹੁੰਚੇ ਸਨ ਕੀ ਕਾਰਨ ਸੀ ਇਸ ਘਰ ਦੇ ਵਿੱਚ ਟਾਰਗੇਟ ਕੀਤਾ ਗਿਆ ਕਿ ਅਸਲਾ ਜਮ੍ਹਾਂ ਕੀਤਾ ਸੀ ਲੈਣ ਆਏ ਸੀ ਜਾਂ ਕੋਈ ਹੋਰ ਜਾਣਕਾਰੀ ਇਹ ਸਾਰੀ ਗੱਲਾਂ ਤਫਤੀਸ਼ ਤੋਂ ਬਾਅਦ ਤੁਹਾਨੂੰ ਦੱਸੀ ਜਾਣਗੇ ਸਰ ਪਤਾ ਲੱਗ ਰਿਹਾ ਕਿਹੜੇ ਰਾਈਫਲ ਸੀਗੇ ਕਿਹੜੇ AK-47 ਵੀ ਸੀ ਕਿ ਉਹਨਾਂ ਦੇ ਕੋਲੋਂ AK-47 ਬਰਾਮਦ ਕਿਹੜੇ ਕਿਹੜੇ ਸਾਰੇ ਹਥਿਆਰ ਸੀਗੇ AK-47 ਇੱਕ ਪਿਸਟਲ ਹੈਗੀ ਹੈ ਐਜ਼ ਆਈ ਸੈਡ ਅਰਲੀਅਰ ਆਲਸੋ ਇੱਕ ਬੈਗ ਵੀ ਹੈਗਾ ਬਟ ਉੱਥੇ ਗ੍ਰੈਨੇਡਸ ਵੀ ਹੋ ਸਕਦੇ ਕੁਝ ਵੀ ਹੋ ਸਕਦਾ ਤਾਂ BD ਟੀਮ FSL ਟੀਮ ਚੈੱਕ ਕਰੂਗੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਸਕਦੇ ਕਿ ਕਿਹਦੇ ਪਤਾ ਚੱਲਿਆ ਕਿ ਇਹ ਲੋਕ ਇੱਥੇ ਪਹੁੰਚੇ ਨੇ ਜਾਂ ਇਹਨਾਂ ਦਾ ਪਿੱਛਾ ਕੀਤਾ ਗਿਆ ਇਹ ਐਂਟੀ ਗੈਂਗਸਟਰ ਟਾਸਕ ਫੋਰਸ ਕੀ ਤਫਤੀਸ਼ ਹੈ ਜਿਹਦੇ ਕਰਕੇ ਇੱਥੇ ਨਿਕਲਿਆ ਸਰ ਇਹ ਗੱਲ ਅਸੀਂ ਅਜੇ ਮੈਂ ਕੁਛ ਨਹੀਂ ਕਹਿ ਸਕਦਾ ਦੋ ਬੰਦਿਆਂ ਦੀ ਡੈਥ ਹੋਈ ਹੈ ਥੈਂਕ ਯੂ ਸੋ ਮਚ ਇੱਥੇ ਦੋ ਬੰਦੇ ਹੀ ਸੀਗੇ ਪਿੰਡ ਭਖਣਾ ਦੇ ਮੁਕਾਬਲੇ ਵਾਲੇ ਸਥਾਨ ਤੋਂ ਗਰਾਊਂਡ ਰਿਪੋਰਟਸ ਟੀਵੀ ਨਿਊਜ਼ ਇੰਡੀਆ ਲਈ ਹਰਵਿੰਦਰ ਸਿੰਘ ਫਾਟਕਿਆ ਦੇ ਨਾਲ ਪਿਸ਼ਾਵਰਾਜ ਸਿੰਘ ਪੰਨੂ ਦੀ ਰਿਪੋਰਟ ਤਾਜ਼ੀਆਂ ਸੱਚੀਆਂ ਅਤੇ ਜਾਣਕਾਰੀ ਭਰਪੂਰ ਖਬਰਾਂ ਦੇਖਣ ਲਈ ਗਰਾਊਂਡ ਰਿਪੋਰਟ ਟੀਵੀ ਨਿਊਜ਼ ਇੰਡੀਆ ਨੂੰ ਫੇਸਬੁੱਕ ਯੂਟਿਊਬ 'ਤੇ ਲਾਈਕ ਸ਼ੇਅਰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰੋ ਜੀ।